دادو الوارث زمان علیہ الصلوۃ والسلام. اعوذ باللہ من الشیطان الرجیم. بسم اللہ الرحمن الرحیم. الحمد للہ رب العالمین الرحمن الرحیم مالک یوم الدین إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. اللهم كن وليك حجة ابن الحسن صلواتك عليهم وعلى أبيه في أول ساعة وفي كل ساعة من ساعة الليل والنهار وليا وحفظه وقائدا وناصرا وذليلا وعينا حتى تسكنه أرضك الدوان وتمتعه فيها طويلا يا رب محمد وآل محمد. أجل فرج آل محمد. اللهم صل على محمد وآل محمد صلوات. اللہ رب العزت بطفیل چاردہ معصومین علیہ الصلوۃ والسلام کریم اللہ عبادت قبول فرمائے، حاضرین دے اللہ گناہ معاف فرمائے، مالک امام حسین دے دارا کو قدم قدم دے بدلے اللہ اجر عظیم عطا فرمائے. درود پاک سارے صاحبان مل کے پڑھو. اللہم نوکری دیوں بابا کب ہے تیری تیری مسلم کے رقم پڑھو سلوات مولا دل بلند والا درود پڑھن نال گناہ معاف تھے دین. امام حسین دادار بیٹھے کھلے چہرے نال سلوات پڑھو. اللہم صلی علی محمد و آل محمد. مالک اللہ عبادت قبول فرماوے. اللہ کہیں دا محتاج نہ کرنے. مالک بہت بسم اللہ جی سلامت رہو آباد رہو جی.
ਹੈਦਰੀ ਮਕਦੂਰ ਤੇਰਾ ਸ਼ਰੀਕ ਕੋਈ ਨਹੀਂ ਤੇਰੀ ਮਿਸਾਲ ਮੇਰਾ ਅੱਲਾ ਤੇਰਾ ਸ਼ਰੀਕ ਕੋਈ ਨਹੀਂ ਤੇਰੀ ਮਿਸਾਲ ਕੋਈ ਨਹੀਂ ਤੈਨੂੰ ਜ਼ਿਵਾਲ ਬੋਲੋ ਛਾ ਕੋਈ ਨਹੀਂ ਤੋਂ ਕਰਿਆ ਮਕਦੂਮ ਹਮੇ ਕਬ ਹੈ ਤੇਰੀ ਤੇਰੀ ਵਸੂਮ ਗੈ ਰਕਮ ਪੜੋ ਸਲਵਾਹਤ ਮੌਲਾ ਦਿਨਾਮ ਤਬੁਲੰਦਵਾਲਾ ਕੋਸ਼ਿਸ਼ ਕਰੋ ਸਲਵਾਤ ਖੁੱਲੇ ਚਿਹਰੇ ਨਾਲ ਪੜੋ ਬਾਬਾ ਦੇ ਬੁਲੰਦ ਪੜੋ ਅੱਲਾਹੁਮਾ ਸੱਲੇ ਅਲਾ ਮੁਹੰਮਦ ਵਾਲ ਮੁਹੰਮਦ ਆਬਾਦ ਰਹੋ ਮਾਲਿਕ ਅੱਲਾ ਇਬਾਦਤ ਕਬੂਲ ਫਰਮਾਵੇ ਅੱਲਾ ਕਹਿਣ ਦਾ ਮੁਹਤਾਜ ਨਾ ਕਰਨੇ ਸਲਾਮਤ ਰਹੋ ਸ਼ਾਬਤ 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 ਰਾਜ਼ੀ ਬੈਠੇ ਤੂੰ ਹੈ ਕਲਮ ਪੜੋ ਸਲਵਾਹਤ ਮੌਲਾ ਦਿਨਾਮ ਤਬੁਲੰਦ ਇਬਾਦਤ ਕਬੂਲ ਫਰਮਾਵੇ ਅੱਲਾ ਕਾਇਂ ਦਾ ਮੁਹਤਾਜ ਨ ਕਰਨੇ ਸਲਾਮਤ ਰਹੋ ਸਲਾਮਤ ਰਹੋ ਜੀ ਡਰਦਾ ਮੇਰੇ ਅੱਲਾ ਹੈ ਤੇਰੇ ਕਰ ਹਮ ਕੋਸ਼ਿਸ਼ ਕਰੋ ਦਰੂਦ ਪਾਕ ਸਾਰੇ ਹੁਸੈਨ ਦੇ ਦਾਦਰ ਪੜੋ ਅੱਲਾਹੁਮਾ ਸੱਲੇ ਅਲਾ ਮੁਹੰਮਦ ਵਾਲ ਮੁਹੰਮਦ ਆਬਾਦ ਰਹੋ ਕਾ ਸਲਾ ਆਬਾਦ ਰਹੋ ਭਾਈ ਹਾਂ।
حضرت حسین ابن علی علی نارا مار رجب دیوالی دن ہوندا سیادہ دے مہمان دے تاکو کچھ نہیں میادا ذرا دستا سعی بدینو کیڑے جرم دے وچ تے زخمی کی دے من ویرک مردا کیڑے جرم دے وچ تے زخمی کی دے من ویر اکبر دا امام حسین گواہ دلوں بابا جی تہاڈی محبت دی خاطر سیادہ دے ایندا پا اللہ والی نہیں سمدی درد کلو مر شام گئی ہے میری چھوٹی بھی آباد رہو بھائی سلامت رہو کچھ میرے واجب الاحترام موجود ہیں بولا کہ بڑی محبت نال حسین دے ادارو بڑی محبت نال نوکری دیتی واقعہ کربلا او دے با جناب اکبر دا قاتل نظر اللہ نیاز حسین جڑی ذاکری دے تو سکھائے لو میری گل سمجھائے میں پیادا اپنے دور دے دوجے محمد دا قاتل اپنے دور دے اللہ دیوایا دوجے محمد دا قاتل جناب مختار دی فوج دے ڈر تو ایک بندے کول پوچھدا ہے کوئی اج مقام نسا جتھا مینو پناہ مل ونجے کوئی اج مقام نسا جتھا میں کو پناہ مل ونجے مختار دی فوج دے ڈر تو ایک بندے کول پوچھس یہ بندہ دیکھ کے دے اللہ دی کائنات ایکو مقام حسین دا پتر بیمار سجاد امیر بندہ ہونا جن دی ہائے نہیں نکل دی ہے بسم اللہ کر جی ایکو مقام حسین دا پتر بیمار سجاد جتھے تینو پناہ مل ویسی چہرہ چھپائے کہ کیتا ہے چن چہرہ چھپایا سی امام سجاد دے ڈر تو چاچا جڑے چٹی داڑی والے بیٹھے ہوئے بھائی جان چہرہ چھپائے ان امام دے دروازے تے آئے دستک دتی غیرت دا مریض اتنا جلدی باہر آئے معلوم تھیندا سجاد نو پہلے دی انتظار ہوئی ہائے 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 میرا امام اس کمینے نو مل کے واپس گھر اچ گیا ہے ودھی رات ہے بی بی ادی سجاد وت رت ودر ہوندا ہے وت کوئی بابے دا مکانی آ گئے آدھے پوپی بابے دا مکانی نہیں اکبر بھرا او دا قاتل سن مہمان ہے بابے دا مکانی نہیں اکبر بھرا دا قاتل ساڈا مہمان اکبر بھرا دا قاتل ساڈا مہمان ہے کہ بند دن ترائے میں ذاکری دی ابتدا آئی میں کو ایک پتہ نہیں ہوں نا اصل کے کوڑو کوڑو سڑے دن کوڑو دن کیا یہ کوڑو ہے اصل نام بزرگاں دا شاعر ہے یوسف زادہ اس ترائے بند لکھ رہے تھے پہلو ابتدا پڑھ دیا سی بات بند تروڑ بند بند کو نوہا بنا چھوڑے جدا بی بی پوچھے کون مکانی ہے رات ود گئی
ਕਹੇ ਬਾਬੇ ਵਾਸਤੇ ਪਰਚਾਈ ਆਖਦ ਫੁੱਫੀ ਬਾਬੇ ਦਾ ਮੁਕਾਉਣੀ ਨਹੀਂ ਅਕਬਰ ਵਿਰਾਓ ਦੋ ਕਾਤਿਲ ਚਾਚੇ ਮੁਖਤਿਆਰ ਦੀ ਫੌਜ ਦੇ ਡਰ ਤੋਂ ਸਾਡਾ ਮਹਿਮਾਨ ਆ ਥਾ ਬੰਦ ਇੱਕ ਸੁਣਵਾ ਨਾ ਕੋਸ਼ਿਸ਼ ਕਰਨ ਦਾ ਬਿਸਮਿਲਾ ਤੁਹਾਡੇ ਬੱਚੇ ਦੀ ਮੈਂ ਤੋਂ ਮੈਂ ਪੜਦਾ ਪਿਆ ਓ ਹੱਥ ਚੁੰਮ ਕੇ ਜ਼ਖਮੀ ਪੁੱਪੀਆਂ ਦਾ ਆਖੇ ਗੈਰਤ ਦਾ ਸੁਲਤਾਨ ਜੈ ਅਕਬਰ ਦੀਨ ਤੂੰ ਲਾਇਆ ਅੱਜ ਉਹ ਸਾਡਾ ਅਗਲਾ ਮਿਸਰਾ ਸਯਾਦਾ ਦੇ ਉਕੁਨਾ ਕਮਾ ਕੋ ਯਾਦ ਗਾ ਕੋ ਉਜੜਲ ਦੇ ਸਮਾਨ ਮੈਂ ਕੋਈ ਇੰਜ ਲੱਗਦਾ ਹੈ ਜਿਵੇਂ ਹੁਣ ਪਿਆ ਲਾਉਂਦਾ ਹੈ ਮੇਰਾ ਅਕਬਰ ਵੀ ਸ਼ਾਲਾ ਤੁਹਾਡੇ ਬੱਚੇ ਦੇ ਜੀਵਨ ਭਾਈ ਸ਼ਾਲਾ ਤੋਂ ਸਮਝਦੇ ਰਹੋ ਭਾਈ ਸਤਾਰਾ ਜਿਹੜੇ ਔਲਾਦ ਵਾਲੇ ਬੈਠੇ ਹੋ ਸਤਾਰਾ ਜਾਂ ਸਤਾਵੀ ਦਿਨ ਸਤਾਰਾ ਥੋੜਾ ਜਿਹਾ ਬੋਲੋ ਚਾ ਜਾਂ ਸਤਾਵੀ ਦਿਨ ਅਕਬਰ ਦਾ ਕਾਤਿਲ ਸੱਜਾਦ ਦਾ ਮਹਿਮਾਨ ਰਹਿ ਗਏ ਇਨਸ਼ਾਅੱਲਾ ਤੁਹਾਡੇ ਬਿਰਾਵਾਂ ਦੇ ਮਾਣ ਸਲਾਮਤ ਰਾਵੇਂ ਉਹਦੇ ਦਿਲ 'ਤੇ ਕੀ ਗੁਜ਼ਰੀ ਹੋ ਸੀ ਰੋਜ਼ਾਨਾ ਜਿਹੜਾ ਆਪਣੇ ਹੱਥਾਂ ਨਾਲ ਖਾਣਾ ਲੈਂਦਾ ਸੀ ਯਾਰ ਪਤਾ ਨਹੀਂ ਮੌਲਾ ਗਵਾਏ ਖਿੱਚ ਔਖੇ ਲਾਸੇ ਮਾਫ਼ ਕਰ ਛੁੜਾਏ ਜੀ ਬਿਸਮਿਲ੍ਲਾ ਸਤਾਵੀ ਦੀਆਂ ਤੋਂ ਬਾਅਦ ਅਦੇ ਸਰਦਾਰ ਇਜਾਜ਼ਤ ਰਿਹਾ ਵਾਪਸ ਵਤਨ ਮੇਰਾ ਮੇਰਾ ਔਕਾਤ ਨਹੀਂ ਕਮੀਨਾ ਜਾਂ ਚਾਂਦੀ ਰਾਏ ਵੀ ਮੈਂ ਔਰ ਤੇਰੀ ਖਿਦਮਤ ਕਰਨਾ ਚਾਹੁੰਦਾ ਅਦੇ ਨਹੀਂ ਸਰਦਾਰ ਵਤਨ ਵਾਪਸ ਲਾਜ਼ਮੀ ਵੰਡਣਾ ਹੈ ਮੇਰੇ ਔਕਾ ਉਹਨੇ ਨੌਕਰਾਂ ਨੂੰ ਆਰਡਰ ਦਿੱਤਾ ਹੈ ਸਵਾਰੀ ਘਿੰਨਾ ਜਾਓ ਤੇਰਾ ਘਿੰਨਾ ਚਾਚਾ ਦੇਖੇ ਮੇਰੇ ਪਾਸ ਨਹੀਂ ਮੈਂ ਉਹਨ ਦਿੱਤਾ ਕਰਦਾ ਸਵਾਰੀ ਤੇ ਸਵਾਰ ਔਕੜਾ ਦਾ ਸਰਦਾਰ ਸ਼ਾਇਦ ਤੁਸੀਂ ਮੈਨੂੰ ਸੁਣਿਆ ਤਾਂ ਕੋਈ ਨਹੀਂ ਜਲੇ ਲਫ਼ਜ਼ ਸੇ ਸੁਣਾਤਾ ਹੈ ਢਾ ਮਾਰ ਕਰੂ ਨੈ ਨੇ ਕਦ ਕਮੀਲਾ ਤੂੰ ਤਾਂ ਦੇ ਮੈਂ ਸੁਣਾਤਾ ਕੋਈ ਨਹੀਂ ਤੂੰ ਜਰੀ ਨੀਵਾ ਉੜਦਾ ਹੈ ਜਲੇ ਰਾਤ ਠਲਦੀ ਹੈ ਮੈਂ ਅਕਬਰ ਫਿਰਾ ਮੈਨੇ ਕੋਲ ਆਵਦਾ ਮੈਂ ਕੋਨ ਸਜਾ ਦੀ ਕਮੀ ਨੇ ਤੂੰ ਪੁੱਛਿਆ ਮੈਨੂੰ ਕਸੂਰ ਕਿਹੜਾ ਕੀ ਬਾਤ ਹੈ ਭਾਈ ਇਨਸ਼ਾਅੱਲਾ ਤੁਹਾਡੇ ਬੱਚੜ ਜੀਵੇ ਬਿਸਮਿਲ੍ਲਾ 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 ਮੇਰਾ ਜੁਰਮ ਕਸੂਰ ਕਿਹੜਾ ਧਾ ਮਾਰ ਕੇ ਰੁਨੇ ਬਾਖਰ ਦਾ ਬਾਬਾ ਇਸ ਕਮੀਨੇ ਦਾ ਲੈ ਕੇ ਫਰਮੇ ਓ ਨਹੀਂ ਵੀਰ ਦਾ ਕਾਤਲ ਬੁੱਲ ਸਕਦਾ ਤੂੰ ਸਬਰ ਮੇਰਾ ਅਜ਼ਮਾ ਨਹੀਂ ਵੀ ਅਜ਼ੀਮ ਤੂੰ ਲੈਣਾ ਅਲੀ ਅਕਬਰ ਦਾ ਮੈਂ ਕੋ ਵਲ ਵਲੀਆ ਯਾਦ ਨਹੀਂ ਵਾ ਦੇਖੇ ਭਾਈ ਥੱਕੇ ਨੇ ਬਿਸਮਿਲ੍ਲਾ ਬਿਸਮਿਲ੍ਲਾ ਭਾਈ ਬਿਸਮਿਲ੍ਲਾ ਬਿਸਮਿਲ੍ਲਾ ਥੋੜ੍ਹਾ ਜਿਹਾ ਉੱਚਾ ਬਿਸਮਿਲ੍ਲਾ ਮੈਰੇ ਦੇਖ ਸਯਾਦਾ ਦਾ ਤਦੀ ਇੱਕ ਪਰਚੀ ਲੁੱਟ ਕਈ ਵੇੜਿਆ ਵੀ ਮਾਰ ਤੂੰ ਕਸਮ ਚਵਾ ਨਹੀਂ ਅਜਾ ਖੂਨ ਅਕਬਰ ਦਾ ਵਾਲਾ ਤੂੰ ਕੀਤਾ ਸਾਫ ਅਕਬਰ ਦੀ ਮਾਂ ਨਹੀਂ ਆਬਾਦ ਰਹੋ ਸ਼ਾਲਾ ਤੁਹਾਡੇ ਬੱਚੜੇ ਜੀਵਨ ਭਾਈ ਸਲਾਮਤ ਬੋਲੇ ਤੋ ਕਸਦਾ ਰੱਖੇ ਭਾਈ ਇਮਾਮ ਹੁਸੈਨ ਦੇ ਸਦਕੇ ਅੱਲਾ ਇਬਾਦਤ ਕਬੂਲ ਫਰਮਾਵੇ ਅੱਖਾਂ ਸਾਫ ਕਰਕੇ ਸਲਵਾਤ ਪੜੋ ਸਾਰੇ ਸਾਹਿਬਾਨ ਆਓ ਕਬਰ 'ਚ ਪਤਾ ਲੱਗ ਸੀ ਹੁਸੈਨ ਦੀ ਅੰਮਾ ਇੱਕ ਇੱਕ ਹੰਝ ਦੀ ਕੀਮਤ ਇੱਕ ਇੱਕ ਅਥਰ ਦੀ ਕੀਮਤ ਇਹਦਾ ਦੇਸੀ ਨਬੀ ਮੁੱਲ ਨਾ ਪਾ ਸਕਸਨ ਮੈਂ ਗੁਨਾਹਗਾਰ ਹਾਂ ਦੁਆ ਕਰਦਾ ਇਮਾਮ ਹੁਸੈਨ ਦੇ ਸਦਕੇ ਅੱਲਾ ਇਬਾਦਤ ਕਬੂਲ ਫਰਮਾ ਓਏ ਹੈਲੋ ਇੱਕ ਤਾਂ ਗੱਲ ਹੀ ਨਾ ਕਰੋ ਤੁਹਾਡਾ ਆਵਾਜ਼ ਅੱਗਾ ਵੈਂਦਾ ਉੱਚੇ ਬੈਠੇ ਵੇ ਵੀ ਅੱਜ ਹਲੇ ਪੜ੍ਹਦਾ ਪਿਆ ਉਹ ਹਲੇ ਘੱਟ ਰੱਖੀ ਤਾ ਜਿੱਥੇ ਇੱਕ ਹੀ ਜਾਓ ਤਾਂ ਉੱਥੇ ਰਹਿਣ ਦਿੱਤਾ ਠੀਕ ਹੈ ਆਪਸ ਅਲਾਓ ਹੀ ਨਾ ਬੰਦੇ ਤੁਹਾਡੇ ਆਵਾਜ਼ ਮੇਰੇ 'ਤੇ ਆਉਂਦੇ ਤਾਂ ਉਹਨਾਂ 'ਤੇ ਵਹਿੰਦਾ ਸੀ
ਪਾਕ ਬੀਬੀ ਦੇ ਸਦਕੇ ਚਾਚਾ ਅੱਲੇ ਡਿਵਾਇ ਦਾ ਬੇਟੇ ਬੇਜੁਰਮੇ ਮਾਲਿਕ ਚੌਦਾਂ ਦੇ ਸਦਕੇ ਉਪੋਂ ਰਜ਼ਾ ਦੇ ਬਾਬੇ ਦੀ ਕੈਦ ਦਾ ਸਦਕਾ ਲਾ ਬਰੀ ਫਰਮਾਵੇ ਕਸੀਦਾ ਇੱਕ ਪੜ੍ਹੋ ਚਾਹ ਬੋਲੋ ਚਾ ਕੁਝ ਨਹੀਂ ਵੇਥਿੰਦਾ ਹੈਦਰੀ ਨਿਆਜ ਸਾਹਿਬ ਤੁਹਾਡਾ ਚੌਥੇ ਦਫਾ ਆਉਂਦੇ ਪਵੇ ਚਲੋ ਕਸੀ ਦਿੱਤਾ ਉਹ ਮਸਾਏ ਵਿੱਚ ਬੜਾ ਨਾ ਆਇਆ ਗਿਆ ਘਰ ਬੜੀ ਮਿਹਰਬਾਨੀ ਭਾਈ ਉਹਨਾਂ ਨਾਲੀ ਹੈ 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 ਕਿਹੜੇ ਹੈਦਰੀ ਇਹ ਵੱਡੇ ਅਲੀ ਦੀ ਗੱਲ ਨਹੀਂ ਅਲੀ ਦਾ ਖਾਲਕ ਵੀ ਅਲੀ ਹੈ ਉਸ ਅਲੀ ਦੀ ਗੱਲ ਨਹੀਂ ਨਜਫ ਦੇ ਵਾਲੀ ਅਲੀ ਦਾ ਨਾਂ ਅਲੀ ਆ ਦੱਖਣਾ ਸਾਡੀ ਤੁਹਾਡੀ ਕਬਰ ਜਾਂਦੀ ਸਿਰਾਂ ਦੇ ਵਾਲੇ ਪਾਸੋਂ ਕੁਰਸੀ ਲੱਗਣੀ ਹੈ ਨਾ ਉਹਦਾ ਨਾਂ ਹੀ ਅਲੀ ਹੈ ਅਤੇ ਜਿਹੜਾ ਬਿਸਮਿਲਾ ਕਰਾ ਜਿਹੜਾ ਨਹੀਂ ਬੋਲਦਾ ਉਹ ਕੋਈ ਜਵਾਬ ਨਹੀਂ ਹੋਣਾ ਪੋਸੀ ਬੜੀ ਮਿਹਰਬਾਨੀ ਭਾਈ ਉਹਦਾ ਨਾਂ ਅਲੀ ਹੈ ਉਹਦਾ ਨਾਂ ਅਲੀ ਹੈ ਬੜੀ ਮਿਹਰਬਾਨੀ ਭਾਈ ਚੌਦਾਂ ਮਿਸਰੇ ਇੰਨੀ ਕਸੀਦੇ ਤੇ ਜਿਤਨੇ ਦੀ ਤੁਹਾਡੀ ਸਹੀ ਮਾਨੇ ਅੱਖ ਨਾ ਕੁੱਲ ਸੀ ਅਸਾਂ ਪੜ੍ਹਦੇ ਰਹਾਂ ਬੜੀ ਮਿਹਰਬਾਨੀ ਭਾਈ ਉਹਨਾਂ ਨਾਲੀ ਹੈ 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 ਸ਼ਾਹੀ ਆਉਂਦੇ ਫਰਸ਼ ਜ਼ਮੀਨ ਤੇ ਸ਼ਾਹੀ ਆਉਂਦੀ ਫਰਸ਼ ਜ਼ਮੀਨ ਤੇ ਜੇ ਅਰਸ਼ੀਆਂ ਕੋ ਅਰਸ਼ ਪਰ ਸਜਦਾ ਸਿਖਾਇਆ ਹੱਥ ਬੁਲੰਦ ਕਰਕੇ ਬੋਲੋ ਹੈਦਰੀ ਫਿਰ ਖੁਦਾ ਬਾਦਸ਼ਾਹ ਕੋ ਮੌਲਾ ਜ਼ਿੰਦਗੀ ਦੇਵੇ ਵਾਦਾ ਮੇਰਾ ਖਾਦੇ ਵਾਲਾ ਕਿਆਰਾ ਸੁੱਕਾ ਪਏ ਕੋਈ ਨਾ ਬੋਲੇ ਨਗਲੇ ਬੰਦੇ ਸਾਡਾ ਖਾਦੇ ਵਾਲੇ ਠੀਕ ਹੈ ਪਰਲੇ ਠੀਕ ਹੈ ਤੇ ਇਹ ਸੱਜੇ ਹੱਥ ਵਾਲੀ ਖੱਬੇ ਹੱਥ ਵਾਲਾ ਥੋੜ੍ਹਾ ਥੋੜ੍ਹਾ ਸੁੱਕਦਾ ਵਾਦਾ ਹੈ ਬਿਸਮਿਲਾ ਮੌਲਾ ਜ਼ਿੰਦਗੀ ਕਰ ਰਹੇ ਮੌਲਾ ਵਸਦਾ ਰੱਖ ਰਹੇ ਸਾਰੇ ਬੋਲੋ ਹੈਦਰੀ ਬੜੀ ਮਿਹਰਬਾਨੀ ਭਾਈ ਇੱਕ ਸ਼ੇਰ ਹੈ ਉਹ ਮੈਂ ਪਿਰ ਉਲਫਤ ਅਗਰ ਇਵੇਂ ਪੜ੍ਹੀ ਵਜਾ ਨਾ ਜੀ ਸਹੀ ਪਰ ਇਹਨਾਂ ਇੱਕ ਦਾ ਮਿਸਰਾ ਪੜ੍ਹ ਕੇ ਨਾ ਆਖੋ ਤਾਂ ਇਹ ਸ਼ੌਕਾ ਸਾਹਿਬ ਚੌਦਾਂ ਮਿਸਰੇ ਨਹੀਂ ਕਸੀਦੇ ਦੇ ਚਲੋ ਡੂਬ ਪੜ ਗਏ ਡੂਬ ਆਏ ਪੜ ਗਏ ਵੱਧ ਤੋਂ ਤੁਹਾਡਾ ਆਖਾ ਬੰਦੇ ਇੱਕ ਬੰਦੇ ਹੁਣ ਜ਼ਾਕਰਾਂ ਅਤੇ ਫਤਵੇ ਤੋਂ ਲੱਗਦੇ ਨੇ ਤੂੰ ਢੇਰ ਗੱਲਾਂ ਬਹੁਤ ਚੀਜ਼ਾਂ ਮਵਾਲੀਆਂ 'ਤੇ ਜੋ ਸਾਡੇ ਮਜ਼ਹਬ ਦੇ ਆਲਮ ਜਿਹੜੇ ਖਤੀਬ ਹਨ ਉਹ ਅੱਧੇ ਚ ਮੰਨ ਕੇ ਛੋੜ ਦਿੰਦੇ ਅਗਲੀ ਗੱਲ ਰਿਜ਼ਲਟ ਵਾਲੇ ਨਹੀਂ ਦੱਸਦੇ ਇੱਕ ਬੰਦੇ ਮੁਰਸ਼ਦ ਅਲੀ ਕੋ ਆਖਾ ਤੁਸਾਂ ਖੁਦਾ ਆਵੇ ਕੇ ਹੋਵੇ ਸਿਰ ਹਲਾਓ ਚਾਹ ਖੁਦਾ ਹੀਵੇ ਮੁਰਸ਼ਦ ਤਲਵਾਰ ਮਾਰੀ ਬੰਦਾ ਮਰ ਗਿਆ ਮੌਲਾ ਵੱਧ ਜਵਾਇਆ ਉੱਠ ਬੈਠੋ ਅਗਰ ਦੱਸੋ ਅੱਗੇ ਸ਼ੱਕ ਹੁਣ ਸਿਰ ਤਾਂ ਹਲਾਓ ਚਾਹ ਹੁਣ ਤਾਂ ਯਕੀਨ ਹੋ ਗਏ ਮੌਲਾ ਵੱਧ ਤਲਵਾਰ ਮਾਰੀ ਬੰਦਾ ਵੱਧ ਮਰ ਗਿਆ ਮੌਲਾ ਵੱਧ ਜਵਾ ਉੱਠ ਬੈਠੋ ਅਗਰ ਦੱਸੋ ਤੇ ਹੁਣ ਬਲਾ ਵਾਲਾ ਮਰੇ ਦੇ ਹੀ ਜਵਾ ਤੇ ਹੁਣ ਵੀ ਖੁਦਾ ਕਹਿ ਜਾ ਮੈਂ ਕਹਿ ਕੋ ਮੰਨਾ ਤਵੱਜੋ ਹੈ ਭਾਈ ਤੁਹਾਡੇ ਬੱਚੇ ਜੀਵਨ
صدقے تھی میں تھوڑے اج بڈھے بڈھے ناریاں تم حیدری مالوا تلوار ماری بندہ تری واری مر گیا مالوا جیوا جڑا مولا بار بار مرن دے رہنا ایتھے ہن آ کے خطیب چھوڑ دین دین بھائی مولا مارا تے جوایا تے وقت موالی اگو نارے ٹھا تے اونو فتوی ٹھا تھڑے بچے جیون جلا بار بار بندہ پیر جی پکدا گیا چاجا سہی تے یقین تھیندا گیا بھائی خدا بھی اکھے جاون دے ہن مرن دے چا وقت جی ویندے چا اسے بندے دے جڑا توحید کو خطرہ محسوس کیتا نا نجف دے والی علی نے ਉਸੇ ਬੰਦੇ ਦੇ ਕਹਿੰਦੇ ਨੇ ਪੀਰ ਅਲੀ ਦੋ ਰਕਾਤ ਨਮਾਜ਼ ਪੜ੍ਹੀ ਬੰਦਾ ਸੋਚਣ ਲੱਗ ਪਿਆ ਕੋਈ ਤਾਂ ਖੁਦਾ ਉਹੀ ਹੈ ਜਿਹਕੋ ਅਲੀ ਝੁਕਦਾ ਹੈ ਜਿਹੜਾ ਬੋਲ ਸਕਦਾ ਬੋਲੇ ਹਾਜ਼ਰੀ ਬਿਸਮਿਲਾ ਬੋਲ ਬਿਸਮਿਲਾ ਬੰਦਾ ਸੋਚਣ ਲੱਗ ਪਿਆ ਵੀ ਕੋਈ ਖੁਦਾ ਉਹੀ ਹੈ ਜਿਹੜਾ ਮੈਂ ਕੋ ਮਰੇ ਦਾ ਤੇ ਜਿਵੇਂ ਦਾ ਖੜਾ ਜੇ ਕੋਈ ਝੁਕਣ ਲੱਗ ਗਏ ਤੇਰੇ ਬੱਚੇ ਜੀਵਨ ਜਿਸ ਦਿਨ ਗੁੰਮ ਤੇ ਬੈਠਿਆ ਸ਼ੇਰ ਸੁਣ ਮੈਂ ਪਿਆਦਾ ਮੁਸ਼ਕਲ ਦੇ ਵੇਲੇ ਨੁਸਰਤ ਕਰੇ ਨਾ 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 ਬੰਦਿਆ ਕੋ ਅਕਸਰ ਬੰਦੇ ਬਚਾ ਲੈ ਬੰਦਿਆ ਕੋ ਤਵੱਜੋ ਹੈ ਬਾਬਾ ਨੁਸਰਤ ਮਾਨੀ ਮਦਦ ਇਮਦਾਦ ਤਵੱਜੋ ਕਰ ਪਿਆਦਾ ਮੁਸ਼ਕਲ ਦੇ ਵੇਲੇ ਨੁਸਰਤ ਕਰ ਲੈ ਮੁਸ਼ਕਲ ਦੇ ਵੇਲੇ ਨੁਸਰਤ ਕਰ ਲੈ ਮੁਸ਼ਕਲ ਦੇ ਵੇਲੇ ਨੁਸਰਤ ਕਰ ਲੈ ਬੰਦਿਆ ਕੋ ਅਕਸਰ ਬੰਦੇ ਬਚਾ ਲੈ ਜੇ ਰੱਬ ਬਚਾਏ ਉਹਦਾ ਨਾਂ ਅਲੀ ਹੈ ਉਹਦਾ ਨਾਂ ਹੱਥ ਬੁਲੰਦ ਕਰਕੇ ਬੋਲ ਹੈਦਰੀ ਬਿਸਮਿਲਾ ਚਾਚਾ ਹੈਦਰੀ ਚਾਚਾ ਹੁਣ ਮੈਂ ਕਸੀਦੇ ਦਾ ਸ਼ੇਰ ਪੜ੍ਹਦਾ ਪਿਆ ਸੁਰਮੇ ਵਾਲਾ ਸੁਰਮੇ ਵਾਲਾ ਜਣੇ ਕੋ ਜਾਣ ਦੇਵੇ ਨਾ ਇੱਕ ਪਲਵਾਨ ਜਿਹੜਾ ਸੁਰਮਾ ਪਵਾਉਣਾ ਪੀਰ ਅਲੀ ਕੋ ਇਹਦਾ ਸੋਹਣਾ ਸ਼ੇਰ ਹੈ ਜਿੱਥੇ ਯਾਦ ਅਸੀਂ ਹਾਂ ਠਰ ਵੈਸੇ ਤਵੱਜੋ ਕਰਾ ਭਾਈ ਉਹਨਾਂ ਨਾ ਅਲੀ ਹੈ ਉਹਨਾਂ ਨਾ ਅਲੀ ਹੈ ਮੇਰਾ ਖਿਆਲ ਹੈ ਸਾਰੇ ਦੇ ਵਕਫਾ ਤੇ ਮਿਲੇ ਵਕਫਾ ਤੇ ਦੀ ਨਮਾ ਮਜਲਿਸ ਦਾ ਅੱਛਾ ਵੀ ਅੱਜ ਵਕਫਾ ਥੀ ਵੇ ਜਾਂ ਕਹਿ ਜ਼ਾਕਿਰ ਆਵਣੇ ਤੁਸਾਂ ਪਿੱਛਾ ਨਹੀਂ ਦੇਖਣਾ ਅਲੀ ਦਾ ਵਾਸਤਾ ਬੜੀ ਮਿਹਰਬਾਨੀ ਭਾਈ ਹੁੰਦਾ ਨਾ ਅਲੀ ਹੈ ਹੁੰਦਾ ਨਾ ਅਲੀ ਹੈ ਹੁੰਦਾ ਨਾ ਅਲੀ ਕੁਝ ਨਹੀਂ ਆਉਂਦਾ ਦੇਖਣ ਦੇ ਸਾਰੇ ਵੱਲੋਂ ਹੈਦਰੀ ਹੈਦਰੀ ਬੜਾ ਰਾਜ ਬਿਸਮਿਲਾ ਦੇਖਣ ਦੇ ਵਿੱਚ ਤਾਂ ਹਈ ਕੁਝ ਨਿਹਾਂਦਾ ਕੁਝ ਨਿਹਾਂਦਾ ਹੱਥ ਤੇ ਨਬੀ ਦੇ ਜਾਂ ਕਾਫਰਾਂ ਦਾ ਬੁੱਢੜਾ ਡਰਾਇਆ ਹੈ ਉਹਦਾ ਨਾਂ ਤੁਹਾਡੀ ਸਿਰਾਂ ਦੀ ਵਾਲੇ ਪਾਸੇ ਜਾਂਦੀ ਕੁਰਸੀ ਲੱਗਣੀ ਹੈ ਉਹਦਾ ਨਾਂ ਹੀ ਅਲੀ ਹੈ ਪੱਕੇ ਥੀ ਬਾਬੇ ਬੋਲਣਾ ਕੋਸ਼ਿਸ਼ ਕਰਨੀ ਹੈ ਅੱਛਾ ਭਾਈ ਰਾਜ਼ੀ ਬੈਠੇ ਵੇ ਹਾਫਿਜ਼ ਮੁਹੰਮਦ ਅਲੀ ਖਾਨ ਪੜ੍ਹਦਾ ਹੁੰਦੇ ਮੇਰਾ ਜੀ ਮਜ਼ਾ ਆ ਲੈ ਨੌਕਰ ਸੀ ਬਾਬਾ ਮੇਰਾ ਪੜ੍ਹਦਾ ਹੁੰਦਾ ਭਾਈ ਜਾਨ ਬਈ ਇਹਦੀ ਟਿੱਕ ਚਾਟ ਮਾਰੇ ਨਾ ਹੁਸੈਨ ਦੇ ਬਾਬੇ ਪੀਰ ਅਮੀਰ ਨੇ ਅਬੂ ਜਾਹਲ ਦੇ ਮੂੰਹ 'ਚ ਇਹਦੀ ਜਵਾਕ ਹੈ ਇਹਦੀ ਟਿੱਕ ਹੈ ਇਹਦੀ ਜ਼ੋਰ ਦੀ ਲੱਗੀ ਗਾਟਾ ਫਿਰ ਗਿਆ ਪੂਰੀ ਜ਼ਿੰਦਗੀ ਟੁਰਦਾ ਆਪਣੇ ਬੰਨਿਆ ਅਤੇ ਗਵਾਢਿਆ ਦਿਨ ਬਈ ਉਹ ਅਕਲ ਕੋ ਹੱਥ ਮਾਰ ਸਾਰੀ ਬਰਸੀਮ ਲਥਾੜੀ ਪੈਂਦੇ ਬਰਸੀਮ ਆਖਾਂ ਯਾਦ ਹਨ ਭਾਈ ਉਹ ਅਕਲ ਕੋ ਹੱਥ ਮਾਰ ਸਾਰੀ ਚਾਵਲਾਂ ਦੀ ਪਨੀਰੀ ਲਤਾੜੀ ਬਣੇ ਤੁਹਾਡੇ ਬੱਚੇ ਜੀਵਨ ਭਾਈ ਹੂੰ ਤਵੱਜੋ ਭਾਈ ਉਹਨਾਂ ਨਾ ਅਲੀ ਹੈ ਉਹਦਾ ਨਾ ਅਲੀ ਹੈ ਉਹਦਾ ਨਾ ਅਲੀ ਹੈ ਉਹਦਾ ਨਾ ਅਲੀ ਉਹਦਾ ਨਾ ਅਲੀ ਹੈ ਉਹਦਾ ਨਾ ਅਲੀ ਦੇਖਣ ਦੇ ਵਿੱਚ ਦਾ ਹਈ ਕੁਝ ਨਹੀਂ ਆਉਂਦਾ ਦੇਖਣ
ਦੇ ਵਿੱਚ ਤਾਂ ਹੈ ਕੁਝ ਨਹੀਂ ਆਦਾ ਹੱਥ ਤੇ ਨਬੀ ਦੇ ਜੈ ਕਾਫਰਾਂ ਦਾ ਬੁਝੜਾ ਜਰਾ ਉਹਦਾ ਨਾਂ ਅਲੀ ਹੈ ਚਾਚੇ ਦਾ ਅੱਖ ਮੰਨ ਕੇ ਫਰਦ ਸਾਨੀ ਪੜ ਲੈਂਦੇ ਮਜਾ ਅੱਲਾ ਚਾਚਾ ਹੋ ਮੇਰੇ ਜਿਸਮ ਮੈਂ ਜਹਾਂ ਜਬ ਤੱਕ ਰਹੇਗੀ ਮੈਂ ਕਰਦਾ ਰਹੂੰਗਾ ਸਦਾ ਪੰਜਤਨ ਕੀ ਬਿਸਮਿਲਾ ਜੀ ਮੌਲਾ ਤੱਕ ਵਸਦਰ ਹੈਦਰੀ ਹਤਨਾ ਆਦਸ਼ ਭਈ ਮੇਰੇ ਜਿਸਮ ਜਾਨ ਜਬ ਤੱਕ ਰਹੇਗੀ ਮੈਂ ਕਰਤਾ ਰਹੂੰਗਾ ਬੋਲੋ ਸਾਰੇ ਸਨਾ ਪੈਂਦਾ ਨਹੀਂ ਸਾਰੇ ਤੁਹਾਡੇ ਪਾਸੇ ਪਿੱਛੋਂ ਤੁਹਾਡੇ ਪੇਕੇ ਵਤਨ ਤੂੰ ਮੀਆਂ ਵਾਲੀ ਬੱਖਰ ਲਈਆ ਇੱਥਾ ਖਾਣੇ ਵਾਲੀ ਇੱਥਾਂ ਦਿਨ ਵੀ ਜਿਤਨੇ ਤੇ ਮੈਂ ਜੀਂਦਾ ਰਾਸਾਂ ਮੇਰੇ ਸਾਹ ਸਾਹ ਰਾਸੀ ਮੇਰਾ ਕੰਮ ਕਿਹੜਾ ਸੀ ਮੈਂ ਸਾਈਆਂ ਦੀ ਤਾਰੀਫ ਹੀ ਕਰਦਾ ਰਾਸਾਂ ਫਰਦੇ ਸਾਨੀ ਜਿਦੀ ਮੁਕਾਮ ਤੇ ਬੈਠਾ ਤਵਜਾ ਫਰਮਾਉਣੀ ਹੈ ਮੇਰਾ ਜਿਸਮ ਮੈਂ ਜਾ ਜਬ ਤੱਕ ਰਹੇਗੀ ਮੈਂ ਕਰਦਾ ਰਹੂੰਗਾ ਸਨਾ ਪੰਜ ਤਨ ਕੀ ਮੇਰਾ ਜਿਸਮ ਮੈਂ ਜਾ ਜਬ ਤੱਕ ਰਹੇਗੀ ਮੈਂ ਕਰਦਾ ਰਹੂੰਗਾ ਸਨਾ ਪੰਜ ਤਨ ਕੀ ਹਰ ਬੰਦਾ ਬੋਲੇ ਹੈਦਰੀ ਬਿਸਮਿਲਾ ਜੀ ਮੌਲਾ ਹੁਸੈਨ ਚਾਚਾ ਤੱਕ ਪਹੁੰਚੇ ਨਾ ਚਾਚਾ ਮੈਂ ਨੌਕਰਾਂ ਅੱਛਾ ਅੱਲਾ ਮੌਲਾ ਤੱਕ ਮਿਹਰਬਾਨੀ ਚਾਚਾ ਇਮਾਮ ਹੁਸੈਨ ਦੇ ਸਦਕੇ ਅੱਲਾ ਤੱਕ ਵਸਦਾ ਰੱਖੇ ਚਾਚਾ ਤੁਹਾਡਾ ਹੁਕਮ ਮਨਾਏ ਸਾਰੇ ਬੋਲੇ ਕਰੋ ਰਸੂਲੁੱਲਾ ਹੈਦਰੀ ਅੱਲਾਹੁਮਾ ਸੱਲ ਅਲਾ ਮੁਹੰਮਦ ਬਸ ਢੇਰ ਪੜ ਗਏ ਡੂ ਦੇ ਡੂ ਬੰਦ ਪੜਦੇ ਇਮਾਮ ਹੁਸੈਨ ਬਾਦਸ਼ਾਹ ਦੇ ਬਾਈਜਨ ਖਿਆਮ ਦੇ ਵਿਦੇ ਦੇ ਔਰ ਇਹ ਜਿਹੜਾ ਖਿਆਮ ਦਾ ਵਿਦਾ ਹੈ ਨਾ ਇਹ ਮੌਲਾ ਗਵਾਹ ਹੈ ਮੈਂ ਚਾਚਾ ਅਲੀ ਸ਼ਾਹ ਪੜਦਾ ਪਿਆ ਇਮਾਮ ਹੁਸੈਨ ਦੇ ਖਿਆਮ ਦਾ ਵਿਦਾ ਅਤੇ ਉਹ ਬਲਕਿ ਸਕਲਾਇਨ ਗੱਲੂ ਦੀ ਮਜਲੇ ਸੀ ਗੱਲੂ ਸਾਹਿਬ ਦੀ ਮਜਲੇ ਤੋਂ ਲਾਈਵ ਚੱਲ ਰਹੀ ਹੈ ਪੂਰੀ ਦੁਨੀਆ ਜਿੱਥੇ ਬੈਠੇ ਉਹਨਾਂ ਦਾ ਆਧਾਰ ਦੇ ਦੇਣ ਉਲਫਤ ਗੱਲੂ ਸਾਹਿਬ ਮੈਂ ਕੁਆਖਾ ਇਮਾਮ ਹੁਸੈਨ ਦਾ ਖਿਆਮ ਦਾ ਵਿਦਾ ਪੜਾ ਕਰ ਕਸਰਤ ਨਾਲ ਮੈਂ ਆਖਦੀ ਉਹਦੀ ਕੋਈ ਖਾਸ ਵਜ੍ਹਾ ਅਲਾਮਤ ਸਾਹਿਬ ਫਰਮਾਇਆ ਇਹ ਜਿਹੜਾ ਖਿਆਮ ਦਾ ਵਿਦਾ ਹੈ ਨਾ ਇਹ ਹੁਸੈਨ ਦੀ ਮਾਂ ਕੋ ਢੇਰ ਪਿਆਰਾ ਹੈ ਮਾਮ ਹੁਸੈਨ ਦੀ ਮਾਂ ਕੋ ਢੇਰ ਪਿਆਰ ਹੈ ਮੈਂ ਮੇਰੇ ਨਾਲ ਪਿਆਰ ਕਰਦੇ ਨੇ ਮੈਂ ਕਿ ਕਿਬਲਾ ਇਮਾਮ ਹੁਸੈਨ ਦਾ ਵਿਦਾ ਹੁਸੈਨ ਦੀ ਮਾਂ ਕੋ ਸ਼ਾਹ ਜੀ ਢੇਰ ਪਿਆਰ ਹੈ ਇਸ ਦੀ ਵਜ੍ਹਾ ਉਹਨੇ ਫਿਰ ਮੈਂ ਇਸ ਵਜ੍ਹਾ ਕੋਲ ਢੇਰ ਪਿਆਰ ਹੈ ਜੋ ਭੈਣ ਭਰਾ ਦੀ ਆਖਰੀ ਮੁਲਾਕਾਤ إِنَّمَا يُرِيدُ اللَّهُ وَلِيُذْهِبَ عَنكُمُ الرِّجْسَ أَهْلَ الْبَيْتِ وَيُطَهِّرَكُمْ تَطْهِيرًا ਮੁਸਲਮਾਨ ਵਸਦੇ ਹਨ ਜਨਾ ਵਸਦੇ ਹਨ ਕੋਈ ਸਵਾਲੀ ਪੀਰ ਜੀ ਕੋਈ ਸਵਾਲੀ
मदीने पिन्न आया मंगला कुछ ना आया तदीर बढ़िया मैं सैनी समझ मनला बुआ कोई सवाल ही आ गए शाला थोड़े बचड़े जीवन भाई बिस्मिल्ला करा बिस्मिल्ला जना वसदे आए कोई सवाल ही आया मंगला कुछ ना आयत धीर बढ़िया अली दिया दिया समझ बनला बुआ कोई सवाल ही आ गए जितने इमाम हुसैन दादा दर मठो तवज्जो कराए ना दनिए कटे अबरुल झुकी कमरे बटड़े टुर गए एडा जख्मी है सज दिया वा खबे लहवे दिए कोशिश कराए भाई सर चावे मेरे देखे न्याद हुसैन जख्मी हुसैन भेड़ी दबुआ है कमर झुकी हुई है आयत तदीर बड़ी है हुसैन बीबे दे अम्मा वंडे कौन सवाली है जड़ा मैं फिरा वा मोई दबुआ दे मंगना है दही आई है पिछाड़िया दे बीबी उजड़ गई है पुत्रा मोया फिरा बुआ दे पिन्ना रहा खलो दही बीबी आले कुवें जाग बहर क्यों ना रुकना है तनी फाज मुक गई है तबेड़ दी फाज हाल रही क्या बात है भाई बिस्मिल्ला करा बिस्मिल्ला करा बिस्मिल्ला बिस्मिल्ला बीबिया दे अम्मा अम्मा मेरे बिरा कुआक तसी भेड़ मठिया दी अंदर लंगा बादशाह फरमा भेड़ मजबूरी बन गई है आंदा तो को मिलन भी है मैं कमीन दीर मारे जड़ा मेरी परेशानी जलागे जख्मी आई सालत न लंदन ना मेरी को परदार मरवासी बिया कोई न मोया हुआ मरवासी जड़ी मेरे सीने द समझी है अंदर हले ले वाओ ये बाबा अंदर लगा जतु आक्षे तब सही नहीं मजरू मजरू तस्वीर मैं दी जनवीच भी खया हम दे आई कड़िया लदा इस कमजोर कमरवा नजर आवे शकाल गरीब बना सैन फरमाया थक पिया हो से थोड़े उड़ता काट मातम कर छोड़ा कर साई पीछे नाली रहम दे जी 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 क्या बात है मामूली जो चकार एक बंद भी सुना मां अंदर आए जी मजाल से मजरू तस्वीर मैं मत दी जनवीच भी खया आई करिया लता भाई जान कमर कमर एक कमर त्रुटी बुढ़ा हुसैन बिस्मिल्लाह सैन फरमा थक पिया हो से थोड़े होड़ ता काटे जी बिस्मिल्ला हाथ ना लो कर सैन फरमाया थक पिया हो बिस्मिल्ला होड़ ता काटे चाचा बिस्मिल्ला सैन फरमाया थक पिया हो से थोड़े होड़ ता काटे बिस्मिल्ला भाई सैन फरमाया थक पिया हो से थोड़े होड़ ता काटे शाला थारे बचड़े जीवन पर शाला तो सबस दे रहा हूं भाई बिस्मिल्ला करा अंदर आए थोड़ा चकरे भेणी को लाइन थोड़ा मैक दवा दे चाहे हिक्का गल हिक खसूसी जी नमाज सारे पढ़ते भी ना अलहमदुल्ला हुसैन दादा दर बे नमाज नहीं होता और मेरे ने फिर मेरा पुत्र मेरे ने फिर मूह न बस एक ही गल का जल नमाज पढ़ी करो ना ये उस बेनियाज का शुक्र अदा किया करो भाई अलहमदुल्ला थोड़े इलाके कोई बनावट नहीं कोई रियाकारी नहीं शुक्र किया करो मालिक जिमें तुम तो आजादारी थोड़े इलाके है
14 ਦੇ ਸਦਕੇ ਤੇ ਸਾਬੇ ਤੇ ਕਦਮ ਰਾਵਣ ਦੀ ਅੱਲਾ ਤੌਫੀਕ ਅਤਾ ਫਰਮਾ। ਆਮੀਨ ਆਖੋ। ਕਦਮਾਂ ਤੇ ਹੱਥ ਹੀ ਵੇ ਬਸ ਆਖਰੀ ਬੰਦ ਤੇ ਨੌਕਰੀ ਤਮਾਮ। ਕਦਮਾਂ ਤੇ ਹੱਥ ਹੀ ਵੇ ਸਾਰੇ ਬੋਲ ਕੇ ਜਵਾਬ ਦਿਓ ਕਿਉਂ ਜਮੇਲ ਹੋ ਸੀ ਜਦੋਂ ਹੁਸੈਨ ਆਖਰੀ ਵਾਰ ਭੇਣੀ ਕੋ ਮਿਲਣ ਆਇਆ ਹੋ ਸੀ। ਹਾਏ ਕਰ ਛੋੜ ਯਾਰ ਇਤਨੀ ਹਾਏ ਕਰ ਨਾਲ ਵਾਲਾ ਬੰਦਾ ਤਰੀ ਹਾਏ ਸੁਣੇ ਬਿਸ ਬਰੋਜ਼ ਮੈਸ਼ਰ ਤਰੀ ਹਾਏ ਦਾ ਗਵਾਹ ਬਣੇ ਜਿਹਨਾਂ ਭੇਣਾ ਕੋ ਪਤਾ ਹੋਵੇ ਜੋ ਮੰਜਣਾ ਤੇ ਜੀਂਦਾ ਨਹੀਂ ਵਲਣਾ। ਬਿਸਮਿਲਾ ਅੰਦਰ ਆਏ ਭੇਣੀ ਕੋਲ ਆਈਨ ਬੀਬੀਆਂ ਦੇ ਹੁਸੈਨ ਤੇਰੇ ਪੁੱਤਰਾਂ ਦੇ ਅਰਮਾਨ ਮਹਿਮਾਨਾਂ ਦੇ ਅਰਮਾਨ ਗਰੀਬ ਦਾ ਭੇਣ ਮੁਕਾਣ ਹੋ ਗਈ ਮੈਂ ਜ਼ਖਮੀ ਆ ਮੇਰੇ ਬਚੜੇ ਟੁਰ ਗਏ ਮੇਰਾ ਰਿਹਾ ਕੋਈ ਨਹੀਂ ਮਿੰਨਤ ਲਾ ਮੇਰੀ ਪੁਰਾਣੀ ਪੋਸ਼ਾ ਘਿੰਨਾ ਮੇਰੀ ਨਮਾਜ਼ ਦਾ ਟਾਈਮ ਏ ਬੀਬੀਆਂ ਦੇ ਹੁਸੈਨ ਤੂੰ ਕੋ ਗਰੀਬ ਏ ਅੰਗੁਸ਼ਤਰੀ ਸੁਲੇਮਾਨ ਦੀ ਜ਼ੀਰਾ ਦਾਊਦ ਦੀ ਦਸਤਾ ਨਦੀ ਤਲਵਾਰ ਬਾਬੇ ਦੀ ਪੈਰਾਂ ਹਸਨ ਲੈ ਜਿਵੇਂ ਅਮੀਰ ਏ ਉਵੇਂ ਅਮੀਰ ਬਣ ਕੇ ਮੌਲਾ ਦਾ ਵਾਸਤੇ ਬੰਦ ਪਿਆ ਪੜਦਾ ਹਾਫਿਜ਼ ਮੁਹੰਮਦ ਅਲੀ ਖਾਨ ਇਹ ਬੰਦ ਪੜਦਾ ਹੁੰਦਾ ਈ ਰੋ ਨਾ ਸਕੇ ਇਤਨੀ ਹਾਏ ਕਰੇ ਨਾਲ ਬੰਦਾ ਤੇਰੀ ਹਾਏ ਸੁਣੇ ਕਬਰ ਤੇਰੀ ਹਾਏ ਦਾ ਗਵਾਹ ਬਣੇ ਬਿਸਮਿਲਾ ਜਿਹੜਾ ਭੇੜ ਅੱਗੇ ਜਿਵੇਂ ਅਮੀਰ ਏ ਉਵੇਂ ਅਮੀਰ ਬਣ ਕੇ ਵਾਂ ਢਾ ਮਾਰ ਕਰੁਨੈ ਭੇੜ ਦੋ ਲੈ ਕੇ ਦਖੜ ਘੀ ਗਿਨਿਆ ਪੋਸ਼ਾ ਪੁਰਾਣੀ ਬੀਬੀ ਹੁਣ ਪੈਦਾ ਜਗ ਪਰਦੇਸੀ ਤੂੰ ਦੇਖ ਗਿਨਿਆ ਉਰਲਾ ਦੇ ਮੇਰੀ ਲਾਸ਼ ਤੇ ਲੁੱਟ ਪੈ ਸੱਯਦ ਦੇ ਕੋਈ ਮੁੰਦਰੀ ਹੈਲੋ ਬਾਹਰ ਥਿਓ ਯਾਰ ਕੋਈ ਮਸਾਹਿਬ ਦਾ ਹਯਾ ਕਰੇ ਨੇ ਮੌਲਾ ਦਾ ਦੁੱਖ ਪੜੇ ਨੇ ਖੜੇ ਵੜੇ ਆ ਸਾਰੇ ਇਮਾਮ ਹੁਸੈਨ ਗਵਾਏ ਮੈਂ ਪੂਰੀ 16-17 ਸਾਲ ਥੀ ਗਏ ਇੱਕ ਕੁਰਾਨ ਮੇਰੇ ਸਿਰ ਤੇ ਮੈਂ ਹਾਫਿਜ਼ ਮੁਹੰਮਦ ਅਲੀ ਖਾਨ ਦਾ ਪੁੱਤਰ ਜਿਹੜਾ ਜ਼ਾਕਿਰ ਹੋਵੇ ਆਲਮ ਮਸਾਹਿਬ ਪੜ੍ਹਦਾ ਮੈਂ ਕਦਾਂ ਹੀ ਨਾ ਵੜਾ ਵੀ ਗਰੀਬਾਂ ਦੇ ਦੁੱਖ ਪੜੀਂਦੇ ਪਏ ਹੋਵੇ ਹੈਂ ਅਜ਼ਾਦਾਰ ਰੋਂਦੇ ਬੈਠੇ ਹੋਵੇ ਇੱਕ ਬੰਦਾ ਇਹਨੂੰ ਆਵੇ ਮੇਰੀ ਵਜ੍ਹਾ ਕੋਲ ਕਹਿੰਦੀ ਵਾਂਦੀ ਹੰਝ ਅੱਖ ਰੁੱਕ ਪੋਵੇ ਕਿਉਂ ਭਾਈ ਨੌਕਰੀ ਤਮਾਮ ਭਾਈ ਬਾਂਦੀ ਉਹ ਵੱਧ ਪੜਦਾ ਬਸ ਨੌਕਰੀ ਤਮਾਮ ਪੂਰੀ ਹੋ ਗਈ ਜੀ ਠੀਕ ਨਹੀਂ ਚਾਰ ਵੜੇ ਆਵੇ ਬਿਸਮਿਲਾ ਜੀ ਘਿਨਿਆ ਪੋਸ਼ਾਕ ਪੁਰਾਣੀ ਬੀਬੀ ਪੈਂਦਾ ਹੀ ਜਾਗਿਆ ਦੇਖੇ ਬਾਈ ਪਰਦੇਸੀ ਤੂੰ ਦੇਖ ਘਿਨਿਆ ਉਰਲਾ ਲੈ ਤਈ ਮੇਰੀ ਲਾਸ਼ ਤੇ ਲੁੱਟ ਸਈਆ ਦਾ ਦੇ ਕੋਈ ਮੁੰਦਰੀ ਅਦੇ ਕੋਈ ਵੀ ਮਾਮਾ ਕੋਈ ਕਮਰ ਬੰਦ ਇੱਕ ਮਿੰਟ ਰੁਕ ਬਾਈ ਬੀਬੀਆਂ ਦੇ ਹੁਸੈਨ ਇੱਥੇ ਦੁਆ ਦੇ ਦੇਵਣਾ ਚਾਹੁੰਦਾ ਚਾਚਾ ਅਲੀ ਸ਼ਾਹ ਮੌਲਾ ਗਵਾਏ ਉਲਫਤ ਪੜ੍ਹਨ ਤੇ ਰੂਹ ਕੋਨੇ ਬਸ ਥੋੜ੍ਹਾ ਜਿਹਾ ਜਿਵੇਂ ਦਿਲ ਲਈ ਉਹ ਨਹੀਂ ਰੋ ਸਕਿਆ ਦਾਦਾ ਗਾਜ਼ੀ ਹਜ਼ਰਤ ਅੱਬਾਸ ਦੀ ਕਸਮ ਹੈ ਚਾਚਾ ਮੈਂ ਤੁਹਾਡੇ ਇਲਾਕੇ ਮੂੰਹ ਪੜਦਾ ਹੈ ਮੈਂ ਕਹੂੰ ਮੌਲਾ ਹੁਸੈਨ ਦੀ ਮਾਂ ਦੀ ਕਸਮ ਹੈ ਮੈਂ ਕਦਾਂ ਬਨਾਵਟ ਨਹੀਂ ਕੀਤੀ ਭੇਣਾ ਦੀ ਹੁਸੈਨ ਆਖਰੀ ਵਾਰ ਮਿਲਣ ਹੈ ਮੇਰੀ ਹਸਰਤ ਏ ਮਿੰਨਤ ਲਾ ਇੱਕ ਦਫ਼ਾ ਮੈਂ ਮਿੱਟੀ 'ਤੇ ਚਾਦਰ ਵਿਛੇਨੀ ਹਾਂ ਹਾਏ ਕਰ ਛੋੜ ਯਾਰ ਹਾਏ ਕਰ ਛੋੜ ਯਾਰ ਭੇਣਾ ਦੀ ਆਖਰੀ ਦਫ਼ਾ ਮਿਲਣਾ ਹੈ ਮੈਂ ਮਿੱਟੀ 'ਤੇ ਚਾਦਰ ਵਿਛੇਨੀ ਹਾਂ ਤੇਰੀ ਜਵਾਨੀ ਹੋਵੇ ਸ਼ਾਲ ਜਵਾਨੀ ਨਸੀਬ ਹੋਵੇ ਬਿਸਮਿਲਾ ਮਿੱਟੀ 'ਤੇ ਚਾਦਰ ਵਿਛੇਨੀ ਹਾਂ ਭੇਣ ਦੇ ਅੱਖਾਂ ਦੇ ਦੇ ਚਾਦਰ 'ਤੇ ਸਜਦਾ ਦੇਣਾ ਹੈ ਸਜਦਾ ਦੇ ਸਜਦਾ ਦੇ ਮੌਲਾ ਗਵਾਏ ਸਜਦਾ ਦੇ ਬਿਸਮਿਲ ਮੇਰੇ ਆਗਾ ਨੇ ਸਜਦਾ ਦਿੱਤਾ ਬਿਰਾ ਦੇ ਕੰਡਲ ਬਸ ਵਾਲਾਈਏ ਗੱਲ ਚੁਮਕਾ ਦੇ ਮਾਂ ਜ਼ਹਰਾ ਦਾ ਬਸਈ ਵੀਰ ਜਨਾ ਆਪਣੀ ਅੱਖਾਂ ਬਿਰਾ ਆਖਰੀ ਵਾਰ ਵੀ ਉਹਦੀ ਕਰਦੇ ਜ਼ਰੂਰ ਤੁਮੇ ਬਿਸਮਿਲਾ ਜੀ ਗਰਦਨ ਜ਼ਰੂਰ ਚੁੰਮੇ
پاک بی بی دی قسم ہے میں ادادار ہی نہیں منیں دا ناظر ممبر صاحب اگلے لفظ تھے جڑے بند دی ہائے نہ نکلے جڑے بھین بھرا دا گل چمے نا اس لے حسین آدھے اپنی منائی بھی ایک میں پترہ موے آنکھا منے سے بڑا بندہ ہو سی بسم اللہ بسم اللہ اپنی منائی بھی میں پترہ موے آنکھا منے سے بی بی آدھے آنکھ آنکھ کے آنکھنا چاہنا کیا آنکھ کے آنکھنا چاہنا ہے حسین دواز دائی دیکھیں میرو دیکھیں میرو چاہنا میرے دیکھیں مولا واسطے سیر جکا نہ کرے میرے دیکھیں بسم اللہ اپنی منائی ایک میں آدھا میری منچا بی بی آدھے آنکھ کے آدھے سیدہ دے پیڑ نراد نہ تھیوے ایک دفعہ ملنا دلا اپنے ہتھ نال نوالا تو چادر ہٹا میری سین لے چادر ہٹ رہی ہے حسین پھیڑ دے سر دے جھکے بی بی دے چپ دے رو دے نسے دے کچھ نے سیدہ دے میرے بعد نے تو چادر لہے بڑھنی ہے